ਇਹ ਬੱਲੇ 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 ਮੁੰਡਿਓ, ਸਵਰਾਜ ਸਵਰਾਜ ਸਵਰਾਜ, ਇਹ ਲੈ ਵੀ ਮੁੰਡਿਓ, ਕਹਿੰਦੇ ਜਿਹਨੂੰ ਜਿਹਨੂੰ ਸਵਰਾਜ ਘੈਂਟ ਲੱਗਦਾ ਤਾੜੀਆਂ ਲਾ ਦਿਓ ਮੁੰਡਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪ੍ਰੋਫੈਸਰ, ਤੁਸੀਂ ਦੇਖ ਰਹੇ ਹੋ ਪ੍ਰੋਫੈਸਰ ਗੇਮਿੰਗ ਯੂਟਿਊਬ ਚੈਨਲ। ਕੀ ਹਾਲ ਚਾਲ ਆ ਮਿੱਤਰੋ? ਆਈ ਹੋਪ ਸਾਰੇ ਜਾਣੇ ਤੁਸੀਂ ਘੈਂਟ ਹੋਵੋਗੇ। ਜਿਵੇਂ ਕਿ ਮਿੱਤਰੋ ਪਿਛਲੀ ਵੀਡੀਓ ਵਿੱਚ ਤੁਸੀਂ ਦੇਖਿਆ ਸੀ, ਆਪਾਂ ਸਵਰਾਜ 'ਤੇ ਲਵਾਤਾ ਸੀ ਸਿਸਟਮ, ਅਤੇ ਆਹ ਖੜਾਤੀ ਸੀ ਧੋ ਕੇ, ਅਤੇ ਆਹ ਖੜਿਆ ਮਿੱਤਰੋ ਆਪਣੇ ਦੋਨੇ ਟਰੈਕਟਰ। ਆਹ ਖੜਾ ਆਪਣਾ ਸਵਰਾਜ ਨੀਸ਼ੂ ਬਾਈ ਵਾਲਾ, ਅਤੇ ਦੂਜੇ ਪਾਸੇ ਖੜਾ ਆਪਣਾ ਟੋਚਨ ਕਿੰਗ। ਲੈ ਮੁੰਡੋ ਕਰੋ ਟੋਚਨ ਕਿੰਗ ਅਤੇ ਨੀਸ਼ੂ ਵਾਲੇ ਬਾਈ ਸਵਰਾਜ ਦੇ ਕਰੋ ਦਰਸ਼ਨ, ਅਤੇ ਦੱਸੋ ਫਿਰ ਮੁੰਡੋ ਕਿਵੇਂ ਲੱਗ ਰਹੇ? ਧੋ ਕੇ ਖੜਾਤੇ ਸੀ ਆਪਾਂ, ਅਤੇ ਲੈ ਮੁੰਡੋ ਕਰਦੇ ਹਾਂ ਸਟਾਰਟ ਪਹਿਲਾਂ ਟੋਚਨ ਕਿੰਗ ਨੂੰ। ਅਤੇ ਟੋਚਨ ਕਿੰਗ ਕਰਦੇ ਹਾਂ ਮੁੰਡਿਓ ਸਟਾਰਟ। ਅਤੇ ਹੋਰ ਸੁਣਾਓ ਮੁੰਡਿਓ, ਸਾਰੇ ਠੀਕ ਠਾਕ ਹੋ ਯਾਰ? ਠੰਡ ਠੁੰਡ ਤੋਂ ਬਚੇ ਹੋਏ? ਅਤੇ ਯਾਰ ਕਮੈਂਟ ਕਰਿਆ ਕਰੋ ਯਾਰ ਮੁੰਡਿਓ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਲੱਗਦੀ ਹੈ। ਲੈ ਵੀ ਮੁੰਡਿਓ ਪਹਿਲਾਂ ਆਪਾਂ ਮੁੰਡਿਓ ਕਰਾ ਦਈਏ ਟੋਚਨ ਕਿੰਗ ਅਤੇ ਸਵਰਾਜ ਦਾ ਟੋਚਨ, ਅਤੇ ਉਦੋਂ ਬਾਅਦ ਮੁੰਡਿਓ ਫਿਰ ਆਪਾਂ ਇੱਕ ਟਰਾਲੀ ਆਪਣੀ ਭਰੀ ਹੋਈ ਖੜੀ, ਉਹ ਆਪਾਂ ਮੰਡੀ 'ਚ ਛੱਡ ਕੇ ਆਉਣੀ ਆ ਮੁੰਡਿਓ ਸਵਰਾਜ ਨਾਲ। ਅਤੇ ਟੋਚਨ ਕਿੰਗ ਅਤੇ ਸਵਰਾਜ ਦਾ ਪਹਿਲਾਂ ਟੋਚਨ ਕਰਾ ਦਈਏ, ਅਤੇ ਦੇਖੋ ਮੁੰਡਿਓ ਫਿਰ ਟੋਚਨ ਕਿੰਗ ਕੱਢਦੇ ਹਾਂ ਆਪਾਂ ਬਾਹਰ। ਅਤੇ ਮੁੰਡਿਓ ਰਾਤ ਉਦਨੇ ਪਿਛਲੇ ਰਾਤ ਆਪਾਂ ਧੋ ਕੇ ਇੱਥੇ ਖੜਾਤੇ ਸੀਗੇ, ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ, ਮੀਂਹ ਪੈਂਦੇ 'ਚ ਆਪਾਂ ਮੈਂ ਕਿਹਾ ਹੁਣ ਧੋਤੇ ਹੋਏ ਆ ਬਾਹਰ ਕਿਉਂ ਕੱਢਣੇ ਆ। ਅਤੇ ਲੈ ਵੀ ਮੁੰਡਿਓ ਹੁਣ ਆਪਾਂ ਫਿਰ ਟਰੈਕਟਰ ਨੂੰ ਕੱਢ ਲਈਏ ਬਾਹਰ, ਧੁੱਪੇ ਧੁੱਪ ਲਵਾ ਦਈਏ, ਅਤੇ ਫਿਰ ਕਰਾਉਣੇ ਆ ਮੁੰਡਿਓ ਟੋਚਨ। ਇੱਕ ਪਾਸੇ ਸਵਰਾਜ ਨੀਸ਼ੂ ਬਾਈ ਵਾਲਾ, ਅਤੇ ਦੂਜੇ ਪਾਸੇ ਟੋਚਨ ਕਿੰਗ। ਅਤੇ ਮੁੰਡੇ ਉਹ ਪਿੱਛੇ ਆਪਣਾ ਖੜਾ ਫੋੜ, ਅਤੇ ਇੱਥੇ ਕਰਾ ਦਿੰਦੇ ਮੁੰਡਿਓ। ਅੱਜ ਤਾਂ ਧੁੱਪ ਬੜੀ ਨਿਕਲੀ, ਕੱਲ੍ਹ ਤਾਂ ਬੜਾ ਮੀਂਹ ਪਿਆ, ਫਿਰ ਆਪਾਂ ਟਰੈਕਟਰ ਮੁੰਡਿਓ ਕੱਲ੍ਹ ਟਰਾਲੀ ਤਾਂਹੀਓ ਨਹੀਂ ਲੈ ਕੇ ਗਿਆ ਮੰਡੀ 'ਚ, ਮੈਂ ਕਿਹਾ ਮੀਂਹ ਬੜਾ ਪੈ ਰਿਹਾ ਹੈਗਾ, ਹੁਣ ਧੋ ਕੇ ਖੜਾਏ ਨੇ, ਕੋਟਿੰਗ ਕਾਟਿੰਗ ਕਰੀ ਆ, ਸਾਰਾ ਟਰੈਕਟਰ ਲਿਬੜ ਜੂਗਾ, ਇਸ ਕਰਕੇ ਮੁੰਡਿਓ ਫਿਰ ਹੁਣ ਆਪਾਂ ਕੱਢ ਲਏ ਅੱਜ। ਅੱਜ ਮੀਂਹ ਹੈ ਨਹੀਂ, ਦੇਖੋ ਮੁੰਡਿਓ ਬੱਦਲ ਪੂਰਾ ਸਾਫ਼ ਆ, ਅਤੇ ਲੈ ਵੀ ਮੁੰਡਿਓ ਇਹਨੂੰ ਆਪਾਂ ਕਰ ਦਈਏ ਇੱਧਰ ਨੂੰ ਟੋਚਨ ਨੂੰ, ਅਤੇ ਟੋਚਨ ਪਾ ਲਈਏ ਇੱਕ ਪਾਸੇ ਜੌਂਟੀਅਰ, ਅਤੇ ਦੂਜੇ ਪਾਸੇ ਮੁੰਡਿਓ ਸਵਰਾਜ। ਅਤੇ ਲੈ ਮੁੰਡਿਓ ਪੈ ਗਿਆ ਟੋਚਨ, ਅਤੇ ਕਰੋ ਵੀ ਮੁੰਡਿਓ ਦਰਸ਼ਨ ਟੋਚਨ ਕਿੰਗ ਦੇ। ਅਤੇ ਟਰਬੋ ਟਰਬੋ ਪੂਰੀ ਫਿੱਟ ਆ, ਅਤੇ ਇਹਦੇ ਟਾਇਰ ਯਾਰ ਜਮੀ ਨਵੇਂ ਨੇ, ਸਵਰਾਜ ਦੇ ਟਾਇਰ ਥੋੜ੍ਹੇ ਪੁਰਾਣੇ ਨੇ, ਗਰਿੱਪ ਗਰੁੱਪ ਇਹਦੇ ਬਣਾਉਣ ਵਾਲੀ ਆ, ਘਸਾਉਣ ਵਾਲੇ ਆ ਇਹ ਟਾਇਰ। ਅਤੇ ਬਾਕੀ ਦੇਖਦੇ ਹਾਂ ਮੁੰਡਿਓ, ਕਰਦੇ ਹਾਂ ਟੋਚਨ, ਅਤੇ ਟੋਚਨ ਕਿੰਗ ਮੁੰਡਿਓ ਕਰ ਲਓ ਪਿੱਛੋਂ ਵੀ ਚੈੱਕ। ਅਤੇ ਤੁਹਾਨੂੰ ਪਤਾ ਹੀ ਆ ਡੈੱਕ ਡੁੱਕ ਲਵਾਤਾ ਸੀ, ਅਤੇ ਪਿੱਛੇ ਜਾਟ ਲਗਵਾਤਾ ਸੀ ਮੁੰਡਿਓ। ਕਮੈਂਟ ਕਮੁੰਟ ਕਰਕੇ ਦੱਸਿਆ ਕਰੋ ਅਤੇ ਤੁਹਾਨੂੰ ਕਿੱਦਾਂ ਲੱਗਦੇ ਹੁੰਦੀਆਂ ਨੇ ਆਪਣੀਆਂ ਵੀਡੀਓ। ਕਮੈਂਟ ਤੁਸੀਂ ਕਰਦੇ ਤਾਂ ਹੈਗੇ ਮੁੰਡਿਓ, ਘੱਟ ਕਰਦੇ ਹੋ, ਜ਼ਿਆਦਾ ਕਰਿਆ ਕਰੋ ਯਾਰ ਕਮੈਂਟ। ਲੈ ਮੁੰਡਿਓ ਸਵਰਾਜ ਕਰ ਲਿਆ ਸਟਾਰਟ, ਕਰੋ ਰੇਸ। ਹਾਏ ਹਾਏ ਇਹ ਜੀ ਰੇਸਾਂ ਦਿੰਦਾ, ਇਹ ਜੀ ਰੇਸਾਂ ਦਿੰਦਾ। ਕਰੋ ਮੁੰਡਿਓ ਚੈੱਕ ਫਿਰ ਸਵਰਾਜ ਦੀ ਆਵਾਜ਼। ਲੈ ਬਾਬੇ ਦਾ ਨਾਂ ਲੈ ਕੇ ਵਾਹਿਗੁਰੂ, ਕੱਢ ਲਈਏ ਬਾਹਰ ਸਵਰਾਜ ਨੂੰ ਵੀ। ਅਤੇ ਮੁੰਡਿਓ ਦੇਖੋ ਫਿਰ ਕਿੰਨੀ ਆਵਾਜ਼ ਗੂੰਜਦੀ ਆ ਯਾਰ ਸਵਰਾਜ ਦੀ। ਲੈ ਮੁੰਡਿਓ ਆਹ ਲਾ ਦਈਏ ਸੋਹ ਜੀ 'ਚ ਲਾਈਟਾਂ ਜਿਹੜੀਆਂ ਆਪਾਂ ਲਵਾਈਆਂ ਨੇ ਮੁੰਡਿਓ, ਆਹ ਜਿਹੜੀਆਂ ਸੋਹ 'ਚ ਲਾਈਟਾਂ ਚੱਲਦੀਆਂ ਨੇ ਇਹਦੇ ਬਾਰੇ ਦੱਸੋ ਮੈਨੂੰ ਕਿੱਦਾਂ ਲੱਗਦੀਆਂ ਨੇ, ਘੈਂਟ ਲੱਗਦੀਆਂ ਨੇ ਮੁੰਡਿਓ। ਲੈ ਮੁੰਡਿਓ ਸਵਰਾਜ ਵੀ ਕੱਢ ਲਈ ਆਪਾਂ ਬਾਹਰ, ਅਤੇ ਸਵਰਾਜ ਬਰਸੀ 'ਚ ਟੋਚਨ ਕਿੰਗ ਦੋਨੇ ਮੁੰਡਿਓ, ਕਿਸੇ ਨੇ ਹੇਟ ਨਹੀਂ ਕਰਨੀ, ਦੋਨੇ ਟਰੈਕਟਰ ਆਪਣੇ ਦੋਨੇ ਟਰੈਕਟਰ ਪੂਰੇ ਘੈਂਟ ਨੇ। ਇਹਦੇ ਟਾਇਰ ਘਸੇ ਹੋਏ ਨੇ, ਅਤੇ ਸਵਰਾਜ ਦੇ ਆਪਣੇ ਟਾਇਰ ਘਸੇ ਹੋਏ ਨੇ, ਅਤੇ ਟੋਚਨ ਕਿੰਗ ਦੇ ਟਾਇਰ ਨਵੇਂ ਨੇ। ਅਤੇ ਬਾਕੀ ਪਤਾ ਨਹੀਂ ਵੀ ਕੀ ਬਣੂ, ਇਹ ਟਾਈਮ ਦੱਸੂਗਾ। ਅਤੇ ਤਿੰਨ ਰਾਊਂਡ ਆਪਾਂ ਕਰਾਵਾਂਗੇ, ਅਤੇ ਤਿੰਨੇ ਰਾਊਂਡ 'ਚ ਚੈੱਕ ਕਰਾਂਗੇ ਵੀ ਕਿਹੜਾ ਟਰੈਕਟਰ ਜਿੱਤਦਾ ਕਿਹੜਾ ਨਹੀਂ, ਠੀਕ ਆ ਮੁੰਡਿਓ? ਅਤੇ ਲੈ ਵੀ ਪਹਿਲਾ ਰਾਊਂਡ ਆਪਾਂ ਕਰਾਉਣ ਲੱਗੇ ਹਾਂ, ਅਤੇ ਟਰੈਕਟਰ ਨੂੰ ਆਪਾਂ ਬੈਕ ਜਿਹਾ ਕਰ ਲਈਏ, ਸਿੱਧਾ ਜਿਹਾ ਕਰਕੇ ਲਾਉਂਦੇ ਹਾਂ ਮੁੰਡਿਓ। ਅਤੇ ਲੈ ਮੁੰਡਿਓ ਸਿੱਧਾ ਜਿਹਾ ਕਰ ਲਿਆ ਸਵਰਾਜ, ਮੁੰਡਿਓ ਦੱਸੋ ਕਿਵੇਂ ਲੱਗਿਆ ਫਿਰ, ਘੈਂਟ ਲੱਗਦਾ ਮੁੰਡਿਓ? ਇੱਕ ਵਾਰੀ ਤੁਹਾਨੂੰ ਉੱਤਰ ਕੇ ਵੀ ਦਿਖਾ ਦਈਏ ਯਾਰ ਸਵਰਾਜ। ਮੁੰਡਿਓ ਕਰੋ ਯਾਰ ਚੈੱਕ, ਪੂਰਾ ਧੋ ਤੁਹਾਡੀ ਪੂਰਾ ਧੋਤਾ ਸੀ ਮੁੰਡਿਓ ਸਵਰਾਜ, ਅਤੇ ਦੇਖੋ ਮਾਰਦਾ ਲਸਕੋਰਾ ਮੁੰਡਿਓ। ਅਤੇ ਜਿਹੜੀ ਸੋਚ ਆ ਲਾਈਟਾਂ ਚੱਲਦੀਆਂ ਨੇ ਮੁੰਡਿਓ, ਇਹ ਦੱਸੋ ਇਹ ਕਿੱਦਾਂ ਲੱਗਦੀਆਂ ਨੇ? ਆਪਾਂ ਨੀਸ਼ੂ ਬਾਈ ਨੂੰ ਵੀ ਕਹਾਂਗੇ ਵੀ ਤੁਸੀਂ ਵੀ ਲਵਾਓ, ਇਹ ਘੈਂਟ ਲੱਗਦੀਆਂ ਨੇ। ਅਤੇ ਮੁੰਡਿਓ ਆ ਮਗਰਿਆੜ 'ਤੇ ਵੀ ਆਪਾਂ ਲਾਈਆਂ ਨੇ, ਅਤੇ ਦੇਖੋ ਆਹ ਦੇਖੋ ਇੰਡੀਕੇਟਰ ਚੱਲਦੇ। ਅਤੇ ਮੁੰਡਿਓ ਇਹ ਤਾਂ ਆਪਾਂ ਲਾਈਆਂ ਸੀ ਚਾਰ ਬੇਸਾਂ ਸਵਰਾਜ 'ਤੇ, ਅਤੇ ਟੋਚਨ ਕਿੰਗ 'ਤੇ ਮੁੰਡਿਓ ਆਪਾਂ ਦੋ ਬੇਸਾਂ ਲਾਈਆਂ ਨੇ, ਅਤੇ ਬਾਕੀ ਆਂਡਾ ਟਾਈਪ ਸਪੀਕਰ ਲਾਏ ਨੇ। ਲੈ ਇਹ ਵੀ ਚੈੱਕ ਕਰ ਲਓ, ਠੀਕ ਆ ਮੁੰਡਿਓ? ਅਤੇ ਆਹ ਪਿੱਛੇ ਆਪਾਂ ਇਹਦੇ ਲਿਖਤਾ ਹਿੰਦੂ, ਅਤੇ ਇੱਧਰ ਟੋਚਨ ਕਿੰਗ ਦੇ ਪਿੱਛੇ ਆਪਾਂ ਲਿਖਤਾ ਜਾਟ ਜਿਵੇਂ ਬਾਈ ਦੇ ਲਿਖਿਆ ਹੋਇਆ। ਲੈ ਮੁੰਡਿਓ ਟੋਚਨ ਆਪਣੇ
855 ਨੂੰ ਮਾੜਾ ਲਾ ਲਈਏ ਸਹੀ ਜਿਹਾ ਕਰਕੇ। ਅਤੇ ਟਾਇਰ ਦੋਨਾਂ ਦੇ ਮੈਨੂੰ ਲੱਗਦਾ ਨੰਬਰ ਇੱਕੋ ਹੀ ਪਾਏ ਉਹਨੇ, ਅਤੇ ਇਹਦੇ ਜਾਣੀ ਕਿ ਪੁਰਾਣੇ ਟਾਇਰ ਨੇ ਅਤੇ ਟੋਜਨ ਕਿੰਗ ਦੇ ਨਵੇਂ ਟਾਇਰ ਨੇ। ਇਹਦੀ ਇਹਦੇ ਇਹਦਾ ਗ੍ਰਿਪ ਬਣਿਆ ਹੋਇਆ, ਟੋਜਨ ਕਿੰਗ ਦਾ ਨਹੀਂ ਬਣਿਆ ਹੋਇਆ ਹਜੇ, ਬਾਕੀ ਦੇਖਦਾ ਮੁੰਡੇ ਵੀ ਕਿਹੜਾ ਜਿੱਤਦਾ ਕਿਹੜਾ ਕੀ ਕਹਿੰਦਾ। ਅਤੇ ਲੈ ਵੀ ਪਹਿਲਾ ਰਾਊਂਡ ਆਪਾਂ ਕਰਾ ਦਈਏ, ਅਤੇ ਚੱਕ ਵੀ ਸੰਗਲ ਜਿਹਾ ਪਾ ਯਾਰ, ਘੰਟਾ ਲਾ ਤਾ ਤੂੰ। ਲੈ ਮੁੰਡੋ ਪੈ ਗਿਆ ਸੰਗਲ, ਅਤੇ ਇੱਧਰੋਂ ਆਪਾਂ ਗੇਅਰ ਲਾ ਦਈਏ ਪਹਿਲਾਂ ਸਵਰਾਜ ਦਾ, ਹੈ ਨਾ। ਲੈ ਮੁੰਡੋ ਸਵਰਾਜ ਦਾ ਆਪਾਂ ਗੇਅਰ ਲਾ ਤਾ, ਅਤੇ ਇੱਧਰ ਆਪਾਂ ਹੁਣ ਬੈਠਾਂਗੇ ਟੋਜਨ ਕਿੰਗ 'ਤੇ, ਠੀਕ ਆ ਮੁੰਡੋ। ਲੈ ਵੀ ਮੁੰਡੋ ਟੋਚਨ ਆਪਾਂ ਕਰਾ ਰਹੇ ਹਾਂ ਤੁਹਾਡੀ ਫਰਮਾਇਸ਼ 'ਤੇ, ਤੁਸੀਂ ਕਹਿੰਦੇ ਸੀ ਵੀ ਦੋਨੀ ਟਰੈਕਟਰਾਂ ਦਾ ਟੋਚਨ ਕਰਾਓ, ਅਤੇ ਇਸ ਕਰਕੇ ਦੋਨੀ ਟਰੈਕਟਰਾਂ ਦਾ ਆਪਾਂ ਟੋਚਨ ਕਰਾ ਰਹੇ ਹਾਂ ਮੁੰਡਿਓ। ਅਤੇ ਲੈ ਵੀ ਪਹਿਲਾ ਰਾਊਂਡ ਮੁੰਡਿਓ ਸਟਾਰਟ ਹੋਣ ਲੱਗਿਆ, ਤਾੜੀਆਂ ਲਾ ਦਿਓ। ਟੋਚਨ ਕਿੰਗ ਵਰਸੀ ਸਵਰਾਜ 855, ਇੱਧਰ ਟੋਚਨ ਕਿੰਗ ਨੂੰ ਮੁੰਡਿਓ ਪਹਿਲਾਂ ਚੈੱਕ ਕਰ ਲਓ, ਜਿਹੜਾ ਆਹ ਟਰੈਕਟਰ ਖੜਾ ਕਹਿੰਦੇ ਸੱਜੇ ਪਾਸੇ, ਇਹਨੇ ਬਹੁਤ ਹੀ ਜ਼ਿਆਦਾ ਮੇਲੇ ਜਿੱਤੇ ਹੋਏ ਨੇ, ਇਹਨੂੰ ਟੋਚਨ ਕਿੰਗ ਕਹਿੰਦੇ ਆ, ਅਤੇ ਨੀਸ਼ੂ ਭਰਾ ਇਹਦੇ ਉੱਤੇ ਬੜਾ ਮਾਣ ਕਰਦਾ ਟੋਚਨ ਕਿੰਗ 'ਤੇ। ਅਤੇ ਜਿਹੜਾ ਦੂਜੇ ਪਾਸੇ ਬੰਨੇ ਟਰੈਕਟਰ ਖੜਾ, ਇਹ ਮੁੰਡਿਓ ਸਵਰਾਜ ਹਰਿਆਣੇ ਵਾਲੇ ਨੀਸ਼ੂ ਬਾਈ ਦਾ ਦੂਜਾ, ਇਹਦੇ ਉੱਤੇ ਸਵਰਾਜ 'ਤੇ ਵੀ ਨੀਸ਼ੂ ਬਾਈ ਪੂਰਾ ਮਾਣ ਕਰਦਾ, ਦੋਨੀ ਟਰੈਕਟਰ ਇੱਕੋ ਘਰਦੇ ਨੇ। ਅਤੇ ਦੇਖਦੇ ਫਿਰ ਮੁੰਡਿਓ ਕੀ ਬਣਦਾ ਕੀ ਨਹੀਂ। ਲੈ ਵੀ ਮੁੰਡਿਓ ਪਹਿਲਾ ਰਾਊਂਡ ਸਟਾਰਟ ਕਰਦੇ ਹਾਂ, ਇਹ ਲੈ ਵੀ ਮੁੰਡਿਓ ਲਾ ਦਿਓ ਤਾੜੀਆਂ, ਇਹ ਲੈ ਵੀ ਫਸ ਗਏ ਕੁੰਡੀਆਂ ਦੇ ਸਿੰਘ। ਪਹਿਲਾ ਰਾਊਂਡ ਮੁੰਡਿਓ ਸਵਰਾਜ ਵਰਸੀ ਟੋਚਨ ਕਿੰਗ, ਟੋਚਨ ਕਿੰਗ ਘੱਟ ਜ਼ੋਰ ਮਾਰਦਾ ਹੋਇਆ ਗੇਅਰ ਲਾ ਲਿਆ ਵੱਡਾ, ਅਤੇ ਸਵਰਾਜ ਮੁੰਡਿਓ ਟੋਚਨ ਕਿੰਗ ਨੂੰ ਧੂਈ ਹੀ ਜਾਂਦਾ। ਇਹ ਬੱਲੇ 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 ਮੁੰਡਿਓ ਸਵਰਾਜ ਸਵਰਾਜ ਸਵਰਾਜ, ਇਹ ਲੈ ਵੀ ਮੁੰਡਿਓ ਕਹਿੰਦੇ ਜਿਹਨੂੰ ਜਿਹਨੂੰ ਸਵਰਾਜ ਘੈਂਟ ਲੱਗਦਾ ਤਾੜੀਆਂ ਲਾ ਦਿਓ ਮੁੰਡਿਓ। ਅਤੇ ਟੋਚਨ ਕਿੰਗ ਵੀ ਪੂਰਾ ਜ਼ੋਰ ਮਾਰਦਾ ਹੋਇਆ, ਕਹਿੰਦੇ ਗ੍ਰਿਪ ਨਹੀਂ ਬਣਦਾ ਟੋਚਨ ਕਿੰਗ ਦਾ, ਪਰ ਪੂਰਾ ਜ਼ੋਰ ਮਾਰਦਾ ਹੋਇਆ। ਲੈ ਵੀ ਮਿੱਤਰੋ ਪਹਿਲਾ ਰਾਊਂਡ ਇੱਥੇ ਆਪਾਂ ਖਤਮ ਕਰਦੇ ਹਾਂ, ਪਹਿਲੇ ਰਾਊਂਡ 'ਚ ਸਵਰਾਜ ਜਿੱਤ ਗਿਆ ਮੁੰਡਿਓ। ਅਤੇ ਟੋਚਨ ਕਿੰਗ ਦਾ ਗ੍ਰਿਪ ਥੋੜ੍ਹਾ ਜਿਹਾ ਘੱਟ ਫਸਦਾ, ਜ਼ੋਰ ਤਾਂ ਪੂਰਾ ਮਾਰਦਾ, ਅਤੇ ਚਲੋ ਕੋਈ ਚੱਕਰ ਨਹੀਂ ਮੁੰਡਿਓ, ਕਿਸੇ ਨੇ ਹੇਟ ਨਹੀਂ ਕਰਨੀ। ਅਤੇ ਲੈ ਵੀ ਦੂਜਾ ਰਾਊਂਡ ਆਪਾਂ ਸਟਾਰਟ ਕਰਦੇ ਹਾਂ, ਅਤੇ ਦੂਜਾ ਰਾਊਂਡ ਮੁੰਡਿਓ ਤੁਹਾਡੇ ਸਾਹਮਣੇ ਇੱਦਾਂ ਸਟਾਰਟ ਹੁੰਦਾ, ਇੱਕ ਪਾਸੇ ਟੋਚਨ ਕਿੰਗ ਅਤੇ ਦੂਜੇ ਪਾਸੇ ਸਵਰਾਜ, ਇੱਕ ਪਾਸੇ ਟੋਚਨ ਕਿੰਗ ਮੁੰਡਿਓ, ਇਹ ਲੈ ਵੀ ਐਗਤੀ ਪੂਰਾ ਜ਼ੋਰ ਦਿਖਾਇਆ ਟੋਚਨ ਕਿੰਗ ਨੇ ਕਹਿੰਦੇ, ਅਤੇ ਪੂਰਾ ਕੁੰਡੀਆਂ ਦੇ ਸਿੰਘ ਫਸ ਗਏ। ਇਹ ਲੈ ਵੀ ਮਿੱਤਰੋ ਇੱਕ ਪਾਸੇ ਟੋਚਨ ਕਿੰਗ ਅਤੇ ਦੂਜੇ ਪਾਸੇ ਸਵਰਾਜ, ਇਹ ਲੈ ਵੀ ਮੁੰਡਿਓ ਟੋਚਨ ਹੀ ਟੋਚਨ ਸਿਰਾ ਸਿਰਾ ਹੋ ਗਿਆ, ਕਹਿੰਦੇ ਇੱਕ ਪਾਸੇ ਸਵਰਾਜ ਅਤੇ ਇੱਕ ਪਾਸੇ ਆਪਣਾ ਟੋਚਨ ਕਿੰਗ ਮੁੰਡਿਓ। ਇਹ ਲੈ ਵੀ ਇਹ ਤਾਂ ਟਾਈਮ ਹੀ ਦੱਸੂ, ਹੁਣ ਮੈਚ ਪੂਰਾ ਫਸ ਗਿਆ ਮੁੰਡਿਓ, ਆਹ ਮੈਚ ਫਸ ਗਿਆ ਦੂਜਾ ਰਾਊਂਡ ਯਾਰ ਮੁੰਡਿਓ, ਦੂਜਾ ਰਾਊਂਡ ਫਸ ਗਿਆ। ਅਤੇ ਦੇਖਦੇ ਆ ਮੁੰਡਿਓ ਕੀ ਬਣਦਾ, ਪਰ ਟੋਚਨ ਕਿੰਗ ਕਹਿੰਦੇ ਘੱਟ ਜ਼ੋਰ ਮਾਰਦਾ, ਇਹਦੇ ਟਾਇਰ ਘੱਟ ਜ਼ੋਰ ਮਾਰਦੇ ਆ, ਅਤੇ ਸਵਰਾਜ ਮੁੰਡਿਓ ਪੂਰਾ ਹੀ ਬੀਬਾ ਬਣ ਬਣ ਕੇ ਲੈ ਕੇ ਜਾ ਰਿਹਾ। ਅਤੇ ਦੇਖਦੇ ਆ ਮੁੰਡਿਓ ਕੀ ਬਣਦਾ ਕੀ ਨਹੀਂ। ਮੇਬੀ ਇਹ ਵੀ ਦੂਜਾ ਰਾਊਂਡ ਵੀ ਕਹਿੰਦੇ ਟੋਚਨ ਕਿੰਗ ਹਾਰ ਗਿਆ ਮੁੰਡਿਓ, ਦੂਜੇ ਰਾਊਂਡ ਵਿੱਚ ਵੀ ਕਹਿੰਦੇ ਟੋਚਨ ਕਿੰਗ ਹਾਰ ਗਿਆ ਮੁੰਡਿਓ, ਅਤੇ ਇਹ ਤਾਂ ਧੱਕਾ ਮੁੰਡਿਓ ਧੱਕਾ। ਹੁਣ ਦੇਖਦੇ ਆ ਮੁੰਡਿਓ ਮੀਡੀਅਮ ਲਾ ਕੇ ਦੇਖਦੇ ਹਾਂ ਯਾਰ, ਮੀਡੀਅਮ ਲਾ ਕੇ ਦੇਖਦੇ ਹਾਂ ਮੁੰਡਿਓ ਟੋਚਨ ਕਿੰਗ ਦਾ। ਲੈ ਵੀ ਮੁੰਡਿਓ ਇੱਕ ਰਾਊਂਡ ਹੋਰ ਕਰਾ ਦਈਏ, ਫਰੈਂਡਲੀ ਫਰੈਂਡਲੀ ਕਰਾ ਦਈਏ। ਇਹ ਲੈ ਵੀ ਮੁੰਡਿਓ ਮੀਡੀਅਮ ਲਾ ਕੇ ਦੇਖਦੇ ਹਾਂ, ਚੱਕਰ ਚੱਕਰ ਤੋੜਦਾ ਹੋਇਆ ਕਹਿੰਦੇ ਟੋਚਨ ਕਿੰਗ ਅਤੇ ਸਵਰਾਜ ਮੁੰਡਿਓ, ਸਵਰਾਜ ਹੀ ਆ। ਲੈ ਵੀ ਮੁੰਡਿਓ ਇਹਦੇ ਵਿੱਚੋਂ ਜਿੱਤ ਗਿਆ ਆਪਣਾ ਸਵਰਾਜ, ਅਤੇ ਹੁਣ ਦੂਜਾ ਰਾਊਂਡ ਕਰਾਉਣੇ। ਦੂਜੇ ਰਾਊਂਡ 'ਚ ਆਪਾਂ ਟਰੈਕਟਰ 'ਤੇ ਮੈਂ ਬੈਠੂ, ਹੁਣ ਸਵਰਾਜ 'ਤੇ, ਪਹਿਲਾਂ ਮੈਂ ਬੈਠੇ ਹੀ ਜਾਉਂਟੀਅਰ 'ਤੇ। ਲੈ ਵੀ ਮੁੰਡਿਓ ਦੂਜੇ ਰਾਊਂਡ ਦੀ ਫੁੱਲ ਤਿਆਰੀ, ਆਪਾਂ ਟੋਚਨ ਪਾ ਤਾ, ਅਤੇ ਇੱਧਰਲੇ ਪਾਸੇ ਖੜ੍ਹਾ ਜਾਉਂਟੀਅਰ, ਅਤੇ ਆਪਾਂ ਹੁਣ ਬੈਠਾਂ ਸਵਰਾਜ 'ਤੇ, ਅਤੇ ਆਹ ਖੜ੍ਹਾ ਆਪਣਾ ਸਵਰਾਜ 'ਤੇ। ਸਵਰਾਜ 'ਤੇ ਮੁੰਡਿਓ ਆਪਾਂ ਬਹਿੰਦੇ ਹਾਂ, ਅਤੇ ਦੇਖਦੇ ਹਾਂ ਹੁਣ ਕੀ ਬਣਦਾ ਕੀ ਨਹੀਂ। ਲੈ ਮੁੰਡਿਓ ਦੂਜਾ ਰਾਊਂਡ ਸਟਾਰਟ ਕਰਦੇ ਹਾਂ, ਲੈ ਮੁੰਡੇ ਇੱਕ ਪਾਸੇ ਸਵਰਾਜ ਅਤੇ ਦੂਜੇ ਪਾਸੇ ਜਾਉਂਟੀਅਰ, ਅਤੇ ਸਵਰਾਜ ਵਰਸੀ ਜਾਉਂਟੀਅਰ, ਦੋਨੀ ਟਰੈਕਟਰਾਂ ਦਾ ਪੂਰਾ ਜ਼ੋਰ ਲੱਗਿਆ ਪਿਆ ਕਹਿੰਦੇ। ਅਤੇ ਖੜ੍ਹ ਜਾਓ ਯਾਰ, ਇਹਦੇ ਥੋੜ੍ਹੇ ਚੱਕਰ ਘਟਾ ਕੇ ਦੇਖਦੇ ਹਾਂ ਯਾਰ, ਜਾਉਂਟੀਅਰ ਦੇ ਚੱਕਰ ਘਟਾ ਕੇ ਦੇਖਦੇ ਹਾਂ। ਗੁੱਡੀ ਕਿਉਂ ਨਹੀਂ ਫਸਾਉਂਦਾ ਯਾਰ ਇਹ, ਨਹੀਂ ਫਿਰ ਇਹਦਾ ਟਾਇਰਾਂ ਦਾ ਕੰਮ ਕਰਾਵਾਂਗੇ ਮੁੰਡੇ, ਗੁੱਡੀ ਘੱਟ ਫਸਾਉਂਦਾ।
ਅਤੇ ਲੈ ਵੀ ਮੁੰਡੇ ਦੁਬਾਰੇ ਕਰਦੇ ਯਾਰ, ਗੁੱਡੀ ਨਹੀਂ ਫਸਾਉਂਦਾ ਉੱਧਰਲਾ ਟਰੈਕਟਰ ਆਪਣਾ, ਇੱਧਰਲੇ ਟਰੈਕਟਰ ਦੇ ਯਾਰ ਟਾਇਰਾਂ ਦੀ ਪੂਰੀ ਉਹ ਹੋਈ ਹੋਈ ਆ, ਉੱਧਰਲੇ ਟਰੈਕਟਰਾਂ ਦੀ ਨਹੀਂ ਹੋਈ ਹੋਈ ਪੂਰੀ। ਅਤੇ ਲੈ ਵੀ ਮੁੰਡੇ ਸਵਰਾਜ ਇੱਕ ਪਾਸੇ ਅਤੇ ਦੂਜੇ ਪਾਸੇ ਜੋਂ ਟੀਅਰ, ਅਤੇ ਕੁੰਡੀਆਂ ਦੇ ਸਿੰਘ ਪੂਰੇ ਫਸ ਰਹੇ ਨੇ, ਅਤੇ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਮੁੰਡੇ। ਉਹ ਨਹੀਂ ਵੀ ਨਹੀਂ ਯਾਰ, ਬਣ ਨਹੀਂ ਰਹੀ ਮੁੰਡੇ ਉਹ ਗੱਲ, ਕਿਉਂਕਿ ਉਹਦੇ ਟਾਇਰਾਂ ਦਾ ਉਹ ਹੋਇਆ ਹੋਇਆ, ਇਸ ਕਰਕੇ ਮੁੰਡੇ ਉਹ ਆਪਾਂ ਇਹਦੇ ਵਿੱਚੋਂ ਸਵਰਾਜ ਨੂੰ ਜੇਤੂ ਕਰਾਰ ਦੇ ਦਿੰਦੇ ਹਾਂ। ਅਤੇ ਹੁਣ ਆਪਾਂ ਯਾਰ ਸਵਰਾਜ ਦਾ ਉਹਦਾ ਆਪਣੇ ਸਵਰਾਜ ਨੂੰ ਲਾ ਦਿੰਦੇ ਹਾਂ ਇੱਧਰ ਅੰਦਰ, ਅਤੇ ਸਵਰਾਜ ਨੂੰ ਲਾ ਦਿੰਦੇ ਹਾਂ ਅੰਦਰ ਮੁੰਡੇ ਉਹ, ਅਤੇ ਆਪਾਂ ਹੁਣ ਕਰਾਉਂਦੇ ਹਾਂ ਫੋੜ, ਅਤੇ ਆਪਾਂ ਕਰਾਉਂਦੇ ਹਾਂ ਉਹਦਾ ਆਪਣੇ ਫੋੜ 'ਤੇ ਕਰਾਉਂਦੇ ਹਾਂ ਯਾਰ ਆਪਣੇ ਜੌਂਟੀਅਰ ਦਾ ਮੁੰਡੇ ਉਹ। ਅਤੇ ਇਹਦੇ ਯਾਰ ਥੋੜ੍ਹਾ ਜਿਹਾ ਜਿਹੜਾ ਕੰਮ ਆਪਾਂ ਕਰਾਵਾਂਗੇ, ਕਿਉਂਕਿ ਮੁੰਡੇ ਉਹ ਟੋਜਨ ਕਿੰਗ ਦੇ ਯਾਰ ਟਾਇਰ ਪਾਏ ਨੇ ਨਵੇਂ, ਇਹਦੇ ਟਾਇਰ ਘਸਾਉਣ ਵਾਲੇ ਆ ਯਾਰ, ਟੋਜਨ ਕਿੰਗ ਦੇ ਮੁੰਡੇ ਆਪਾਂ ਟਾਇਰ ਟੂਰ ਘਸਾਵਾਂਗੇ, ਅਤੇ ਫਿਰ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਦੋ ਟਰੈਕਟਰ ਪਾ ਕੇ ਅਤੇ ਹੁਣ ਇਹਨੂੰ ਆਪਾਂ ਪਾਉਂਦੇ ਹਾਂ ਫੋੜ ਨਾਲ ਟੋਚਣ ਯਾਰ ਮੁੰਡੇ। ਅਤੇ ਸਵਰਾਜ ਤਾਂ ਯਾਰ ਬੜਾ ਜ਼ੋਰ ਮਾਰਦਾ, ਸਵਰਾਜ ਆਪਣਾ ਪੂਰਾ ਓਕੇ ਆ, ਸਵਰਾਜ ਦੇ ਟਾਇਰ ਟੂਰ ਵੀ ਓਕੇ ਆ, ਸਵਰਾਜ ਪੂਰਾ ਜ਼ੋਰ ਮਾਰਦਾ। ਅਤੇ ਹੁਣ ਆਪਾਂ ਟਰਪੋ ਆਪਣੇ ਫੋੜ ਦੀ ਜਿਹੜੇ ਟਾਹ ਫੋੜ ਆਪਣੇ ਕੋਲ ਮੁੰਡੇ, ਟਰਪੋ ਟੁਰਪੋ ਲੱਗੀ ਹੋਈ ਆ, ਅਤੇ ਇਹ 70 HP ਕਰਿਆ ਹੋਇਆ, ਅਤੇ 70 HP ਵਾਲੇ ਫੋੜ ਨਾਲ ਮੁੰਡੇ ਹੁਣ ਜੌਂਟੀਆ ਟੋਚਣ ਕਹਿੰਗ ਦਾ ਟੋਚਣ ਪਾ ਕੇ ਦੇਖਦੇ ਹਾਂ ਅਤੇ ਕੀ ਬਣਦਾ ਦੇਖਦੇ ਹਾਂ ਫਿਰ ਮੁੰਡੇ, ਹੈ ਨਾ ਮੁੰਡੇ। ਅਤੇ ਲੈ ਵੀ ਆ ਜਾ ਵੀ ਝੋਟਿਆ, ਫੋੜ ਵੀ ਕਹਿੰਦੇ ਕਿਸੇ ਤੋਂ ਘੱਟ ਨਹੀਂ ਹੈਗਾ, ਇਹ ਨਾ ਸਮਝੋ ਵੀ ਫੋੜ ਕਿਸੇ ਤੋਂ ਘੱਟ ਆ, ਫੋੜ ਵੀ ਪੂਰਾ ਕਾਇਮ ਆ, ਤੁਸੀਂ ਦੇਖੋ ਫੋੜ ਦੀ ਪਰਫੋਰਮੈਂਸ। ਅਤੇ ਮੁੰਡੇ ਲੈ ਵੀ ਟੋਚਣ ਦੂਜਾ ਟੋਚਣ ਜੌਂਟੀਅਰ ਬਰਸੀਜ ਅਤੇ ਫੋੜ, ਦੇਖਦੇ ਹਾਂ ਮੁੰਡੇ ਕਿਹੜਾ ਜਿੱਤਦਾ ਕਿਹੜਾ ਨਹੀਂ। ਕੰਨ ਨਹੀਂ ਦੁਖਣ ਲੱਗ ਗਏ ਯਾਰ ਮੁੰਡੇ ਅੱਜ ਆਪਣੇ। ਅਤੇ ਇੱਕ ਪਾਸੇ ਕਹਿੰਦੇ 3700 ਫੋੜ ਮੁੰਡੇ ਕਰੋ ਚੈੱਕ, ਇੱਕ ਪਾਸੇ 3700 ਫੋੜ ਮੁੰਡੇ, ਟਰਬੋ ਟਰਬੋ ਲੱਗੀ ਹੋਈ ਆ ਕਰੋ ਚੈੱਕ ਮੁੰਡੇ, ਪੈਪ ਪਾਏ ਹੋਏ ਨੇ ਅਤੇ 4 ਸਿਲੰਡਰ ਕਰਿਆ ਹੋਇਆ ਮੁੰਡੇ ਫੋੜ, ਅਤੇ ਦੇਖ ਲਓ ਵੀ ਕਰੋ ਚੈੱਕ ਚੁੱਕ, ਸਲਾਂਸਰ ਸਲੂੰਸਰ ਲਾਇਆ ਹੋਇਆ, ਇੱਧਰ ਕੀ ਲੱਗਾ ਭਾਵੇਂ ਕੰਪਰੈਂਸਰ ਕੰਪਰੂਸਰ ਵੀ ਲਾਈ ਫਿਰਦੇ ਨੇ, ਪੰਪ ਪੰਪ ਦੇਖੋ ਮੁੰਡੇ, ਸਿੱਧੀ ਰੇਸ ਪੰਪ ਤੋਂ ਫੜਦਾ। ਅਤੇ ਦੂਜੇ ਪਾਸੇ ਕਹਿੰਦੇ ਹਰਿਆਣੇ ਵਾਲਾ ਜੌਂਟੀਅਰ, ਇੱਕ ਪਾਸੇ ਪੰਜਾਬ ਵਾਲਿਆਂ ਦਾ ਕਹਿੰਦੇ ਪੰਜਾਬ ਤੋਂ ਕਹਿੰਦੇ ਆਪਣੇ ਆਪਣੇ ਫੋੜ, ਅਤੇ ਦੂਜੇ ਪਾਸੇ ਕਹਿੰਦੇ ਜੌਂਟੀਅਰ, ਅਤੇ ਜੌਂਟੀਅਰ ਦਾ ਗੇਅਰ ਪਾਇਆ ਹੋਇਆ ਮੁੰਡੇ ਉਹ। ਲੈ ਮੁੰਡੇ ਨਿਸ਼ੂ ਬਾਈ ਵਾਲਾ ਜੌਂਟੀਅਰ ਤੁਹਾਨੂੰ ਪਤਾ ਹੀ ਆ, ਸਵਰਾਜ ਤੋਂ ਤਾਂ ਹਾਰ ਚੁੱਕਿਆ, ਹੁਣ ਫੋੜ ਨਾਲ ਦੇਖਦੇ ਹਾਂ ਕੀ ਬਣਦਾ। ਲੈ ਵੀ ਮੁੰਡੇ ਇੱਕ ਪਾਸੇ ਫੋੜ ਅਤੇ ਇੱਕ ਪਾਸੇ ਜੌਂਟੀਅਰ, ਬੱਲੇ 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 ਕਹਿੰਦੇ ਜਿਹਨੂੰ ਜਿਹਨੂੰ ਵੀ ਆਨੰਦ ਆਊਗਾ ਵੀਡੀਓ ਦਾ ਯਾਰ ਲਾਈਕ ਅਤੇ ਕਮੈਂਟ ਕਰਿਓ। ਲੈ ਵੀ ਪਹਿਲਾ ਰਾਊਂਡ ਕਰਦੇ ਹਾਂ ਸਟਾਰਟ, ਲੈ ਵੀ ਮੁੰਡੇ ਛੱਡ ਦਿਓ ਝੰਡੀ, ਪਹਿਲਾ ਰਾਊਂਡ ਸਟਾਰਟ ਹੋ ਗਿਆ। ਕਹਿੰਦੇ ਇੱਕ ਪਾਸੇ ਫੋੜ ਅਤੇ ਇੱਕ ਪਾਸੇ ਜੌਂਟੀਅਰ, ਕਹਿੰਦੇ ਕੀ ਹੋਇਆ ਪਿਆ। ਕਹਿੰਦੇ ਜੌਂਟੀਅਰ ਜ਼ੋਰ ਪੂਰਾ ਮਾਰਦਾ, ਕਹਿੰਦੇ ਫੋੜ ਵੀ ਪੂਰਾ ਜ਼ੋਰ ਮਾਰਦਾ, ਕਹਿੰਦੇ ਕੁੰਡੀਆਂ ਦੇ ਸਿੰਘ ਫਸ ਗਏ। ਇਹ ਲੈ ਵੀ ਮਿੱਤਰੋ, ਕਹਿੰਦੇ ਫੋੜ ਵੀ ਪੂਰਾ ਜ਼ੋਰ ਮਾਰਦਾ, ਕਹਿੰਦੇ ਫੋੜ ਵੀ ਕਹਿੰਦੇ ਪੂਰਾ ਜ਼ੋਰ ਮਾਰਦਾ, ਇੱਕ ਪਾਸੇ ਫੋੜ ਅਤੇ ਇੱਕ ਪਾਸੇ ਕਹਿੰਦੇ ਜੌਂਟੀਅਰ। ਇਹ ਲੈ ਵੀ ਬੱਲੇ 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 ਬੱਲੇ, ਚੱਲ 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 ਝੋਟਿਆ, ਹੇ ਹੇ ਹੇ, ਵਾਹ ਵੀ ਵਾਹ। ਕਹਿੰਦੇ ਕਮੈਟਰੀ ਵਾਲੇ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ ਮੁੰਡੇ, ਉਹ ਜਿਹਨੂੰ ਜਿਹਨੂੰ ਵੀ ਟੋਚਣ ਘੈਂਟ ਲੱਗ ਰਿਹਾ ਲਾਈਕ ਕਰ ਦਿਓ ਮੁੰਡੇ, ਉਹ ਕਮੈਂਟ ਕਰ ਦਿਓ, ਵਾਹ ਵੀ ਵਾਹ ਟੋਚਣ ਕਿੰਗ ਕਹਿੰਦੀ ਆ ਦੁਨੀਆ, ਟੋਚਣ ਕਿੰਗ। ਇੱਕ ਪਾਸੇ ਫੋੜ 3700, ਇੱਕ ਪਾਸੇ ਟੋਚਣ ਕਿੰਗ, ਇੱਕ ਪਾਸੇ ਫੋੜ 3700। ਲੈ ਵੀ ਮਿੱਤਰੋ, ਇਹਦੇ ਵਿੱਚੋਂ ਕਹਿੰਦੇ ਪਹਿਲੇ ਰਾਊਂਡ ਵਿੱਚੋਂ ਕਹਿੰਦੇ ਜਿੱਤ ਗਿਆ ਆਪਣਾ ਫੋੜ, ਅਤੇ ਲੈ ਵੀ ਦੂਜਾ ਰਾਊਂਡ ਕਰਦੇ ਹਾਂ ਸਟਾਰਟ ਮੁੰਡੇ, ਅਤੇ ਸਿੱਧਾ ਜਿਹਾ ਕਰ ਲਈਏ ਟਰੈਕਟਰ, ਅਤੇ ਲੈ ਵੀ ਦੂਜੇ ਰਾਊਂਡ, ਦੂਜਾ ਰਾਊਂਡ ਆਪਾਂ ਕਰਦੇ ਹਾਂ ਸਟਾਰਟ ਮੁੰਡੇ। ਅਤੇ ਲੈ ਵੀ ਦੂਜੇ ਰਾਊਂਡ 'ਚ ਮੁੰਡੇ, ਇਹ ਲੈ ਵੀ ਛੱਡਦੇ ਝੰਡੀ ਦੂਜੇ ਰਾਊਂਡ ਦੇ ਵਿੱਚ ਮਿੱਤਰੋ, ਫੋੜ ਪੂਰਾ ਜ਼ੋਰ। ਇਹ ਲੈ ਵੀ ਮਿੱਤਰੋ, ਫੋੜ ਦਾ ਪੂਰਾ ਜ਼ੋਰ ਲੱਗਿਆ ਪਿਆ। ਕਹਿੰਦੇ ਨਾ ਵੀ ਨਾ ਯਾਰ, ਬਾਹਲਾ ਨੇੜੇ ਹੋ, ਬੰਦ ਕਰੋ, ਇੱਕ ਮਿੰਟ ਵਿਚਾਲੇ ਜੇ ਲੈ ਕੇ ਆਈਏ ਯਾਰ, ਨਾ ਵੀ ਮੁੰਡੇ ਆਨੰਦ ਨਹੀਂ ਆਇਆ ਮਢੀਰ ਕਹਿੰਦੀ। ਅਤੇ ਲੈ ਵੀ ਦੁਬਾਰੇ ਟੋਜਨ ਕਰਾਉਂਦੇ ਹਾਂ ਯਾਰ, ਇੱਕ ਪਾਸੇ ਕਹਿੰਦੇ ਫੋੜ, ਇੱਕ ਪਾਸੇ ਜੌਂਟੀਅਰ, ਕਹਿੰਦੇ ਵਾਹ ਵੀ ਵਾਹ, ਕਹਿੰਦੇ ਜ਼ੋਰ ਲੱਗਿਆ ਪਿਆ। ਕਹਿੰਦੇ
ਪੂਰਾ ਜ਼ੋਰ ਲੱਗਿਆ ਪਿਆ, ਕਹਿੰਦੇ ਜੌਂਟੀਅਰ ਪੂਰਾ ਜ਼ੋਰ ਮਾਰਦਾ ਹੋਇਆ ਤੇ ਦੂਜਾ ਰਾਊਂਡ ਵੀ ਕਹਿੰਦੇ ਜੌਂਟੀਅਰ ਜਿੱਤ ਗਿਆ। ਵਾਹ ਵੀ ਵਾਹ, ਲੈ ਵੀ ਮੁੰਡਿਓ ਤੀਜਾ ਰਾਊਂਡ ਵੀ ਕਰਾ ਦਈਏ ਕਹਿੰਦੇ ਗੇਅਰ ਬਦਲ ਕੇ, ਤੇ ਹੁਣ ਆਪਾਂ ਗੇਅਰ ਬਦਲ ਕੇ ਦੇਖਦੇ ਹਾਂ ਮੁੰਡਿਓ ਇੱਧਰ ਨੂੰ ਕਰਕੇ ਖੜਾਉਣੇ ਆ ਟਰੈਕਟਰਾਂ ਨੂੰ, ਅਤੇ ਲੈ ਵੀ ਜੌਂਟੀਅਰ ਵੀ ਸਿੱਧਾ ਜਿਹਾ ਕਰ ਲਈਏ ਯਾਰ। ਮੁੰਡਿਓ ਜੌਂਟੀਅਰ ਪੂਰਾ ਜ਼ੋਰ ਮਾਰਦਾ ਯਾਰ, ਇੱਥੇ ਤਾਂ 855 ਦੇ ਟੈਗ ਗ੍ਰਿਪ ਵਾਲੀ ਬਣੀ ਹੋਈ ਆ। ਲੈ ਮੁੰਡਿਓ ਦੂਜਾ ਰਾਊਂਡ ਸਟਾਰਟ ਕਰਦੇ ਹਾਂ ਜੌਂਟੀਅਰ ਅਤੇ ਵਰਸੀ 'ਚ ਫੋੜ, ਅਤੇ ਲੈ ਵੀ ਟਰੈਕਟਰ ਆਪਾਂ ਕਰ ਲਏ ਸਿੱਧੇ ਜੇ, ਅਤੇ ਲੈ ਵੀ ਆਪਾਂ ਬੈਠਾਂਗੇ ਫੋੜ 'ਤੇ ਅਤੇ ਦੇਖਦੇ ਹਾਂ ਮੁੰਡਿਓ ਕੀ ਬਣਦਾ। ਲੈ ਵੀ ਮੁੰਡਿਓ ਦੂਜਾ ਰਾਊਂਡ, ਤੀਜਾ ਸੱਚ ਵੀ ਲਾਸਟ ਰਾਊਂਡ ਮੁੰਡਿਓ, ਅਤੇ ਇੱਕ ਪਾਸੇ ਫੋੜ 3700, ਇੱਕ ਪਾਸੇ ਕਹਿੰਦੇ ਫੋੜ 3700। ਵਾਹ ਵੀ ਵਾਹ, ਵਾਹ ਵੀ ਵਾਹ, ਕਹਿੰਦੇ ਫੋੜ ਪੂਰਾ ਜ਼ੋਰ, ਨਾ ਜੀ ਨਾ, ਕਹਿੰਦੇ ਫੋੜ ਤੋਂ ਤਾਂ ਨਹੀਂ ਵੀ ਫੋੜ ਦੇ ਭਾਈ ਗੱਲ ਸਮਝ 'ਚ ਨਹੀਂ ਆਈ, ਜੌਂਟੀਅਰ ਜਿੱਤਦਾ ਹੋਇਆ ਮੁੰਡਿਓ ਲੈ ਗਿਆ ਮੁੰਡਿਓ ਜੌਂਟੀਅਰ ਖਿੱਚ ਕੇ। ਲੈ ਵੀ ਇੱਕ ਵਾਰੀ ਫੇਰ ਕਰਾਉਂਦੇ ਆ ਮੁੰਡਿਓ ਟੋਚਨ, ਕਿਉਂਕਿ ਜੌਂਟੀਅਰ ਯਾਰ ਬੜਾ ਜ਼ੋਰ ਮਾਰਦਾ ਬਾਬੇ, ਟਰਬੋ ਕਰਕੇ ਨਾ ਜੌਂਟੀਅਰ 'ਚ ਬੜਾ ਫਰਕ ਪੈ ਗਿਆ, ਬਹੁਤ ਨਜਾਇਜ਼ ਹੀ ਜ਼ੋਰ ਮਾਰਦਾ ਮੁੰਡਿਓ ਟਰਬੋ ਕਰਕੇ। ਅਤੇ ਬਾਕੀ ਮੁੰਡਿਓ ਦੇਖਦੇ ਆ ਫਿਰ ਕੀ ਬਣਦਾ, ਅਤੇ ਆਹ ਲਾਸਟ ਰਾਊਂਡ ਕਰਾਉਂਦੇ ਆ ਫਿਰ ਦੇਖਦੇ ਆ ਕੀ ਬਣਦਾ ਮੁੰਡਿਓ, ਲਾਸਟ ਰਾਊਂਡ ਕਰਾ ਕੇ ਦੇਖਦੇ ਆ ਫਿਰ ਕੀ ਬਣਦਾ। ਇਹ ਲੈ ਵੀ ਮੁੰਡਿਓ ਹੋ ਗਿਆ ਕਹਿੰਦੇ ਲਾਸਟ ਰਾਊਂਡ ਸਟਾਰਟ, ਚੱਲ ਵੀ ਝੋਟਿਆ, ਇੱਕ ਪਾਸੇ ਕਹਿੰਦੇ ਫੋੜ ਅਤੇ ਦੂਜੇ ਪਾਸੇ ਜੌਂਟੀਅਰ ਨੀਸ਼ੂ ਬਾਈ ਵਾਲਾ, ਟੋਚਨ ਕਿੰਗ ਬੱਲੇ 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 ਬੱਲੇ, ਕਹਿੰਦੇ ਟੋਚਨ ਕਿੰਗ ਟੋਚਨ ਕਿੰਗ ਟੋਚਨ ਕਿੰਗ, ਮੁੰਡਿਓ ਸਿਰਾ ਕਰਤਾ, ਕਹਿੰਦੇ ਟੋਚਨ ਕਿੰਗ ਨੇ ਮੁੰਡਿਓ ਸਿਰਾ, ਕਹਿੰਦੇ ਸਿਰਾ ਕਰਤਾ ਟੋਚਨ ਕਿੰਗ ਨੇ, ਇਹ ਤਾਂ ਕਹਿੰਦੇ ਫੋੜ ਦੀ ਹਾਰ ਹੋ ਗਈ ਕਹਿੰਦੇ। ਲੈ ਵੀ ਮਿੱਤਰੋ ਅੱਜ ਦਾ ਵਿਜੇਤਾ ਟੋਚਨ ਕਿੰਗ, ਪਹਿਲੇ ਨੰਬਰ 'ਤੇ ਆਇਆ ਸਵਰਾਜ, ਅਤੇ ਦੂਜੇ ਨੰਬਰ 'ਤੇ ਜੌਂਟੀਅਰ, ਅਤੇ ਤੀਜੇ ਨੰਬਰ 'ਤੇ ਆਪਣਾ ਫੋੜ। ਚਲੋ ਕੋਈ ਚੱਕਰ ਨਹੀਂ ਮੁੰਡਿਓ, ਕਈ ਵਾਰੀ ਕਹਿੰਦੇ ਦਿਨੀ ਇੱਦਾਂ ਦੇ ਹੁੰਦੇ ਆ, ਅਤੇ ਕਮੈਂਟ ਕਰਕੇ ਦੱਸਿਓ ਮੁੰਡਿਓ ਟੋਚਨ ਕਿਵੇਂ ਲੱਗੇ, ਅਤੇ ਜੇ ਤੁਸੀਂ ਚਾਹੁੰਦੇ ਹੋ ਵੀ ਸਪੈਸ਼ਲੀ ਇਕੱਲਾ ਟਰੈਕਟਰਾਂ ਦਾ ਟੋਚਨ ਮੇਲਾ ਕਰਾਇਆ ਜਾਵੇ ਤਾਂ ਫਿਰ ਘੈਂਟ ਘੈਂਟ ਜੇ ਕਮੈਂਟ ਕਰ, ਜੇ ਤੁਹਾਡੇ ਪੂਰੇ ਘੈਂਟ ਘੈਂਟ ਕਮੈਂਟ ਆਉਣਗੇ ਫਿਰ ਆਪਾਂ ਮੁੰਡਿਓ ਟੋਚਨ ਮੇਲਾ ਵੀ ਕਰਾ ਦਾਂਗੇ। ਲੈ ਵੀ ਮੁੰਡਿਓ ਸਟੰਟ ਕਰਦੀ ਹੁਣ ਜਿੱਤੀ ਟੋਚਨ ਕਿੰਗ ਨਾ, ਬੱਲੇ ਬੱਲੇ ਬੱਲੇ। ਲੈ ਵੀ ਮੁੰਡਿਆ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਫਤਿਹ ਸਾਂਝੀ ਕਰਦੇ ਵੀ ਕਹਿੰਦੇ ਜੌਂਟੀਅਰ ਟੋਚਨ ਕਿੰਗ ਦਾ ਵੱਡਾ ਮਾਣ ਸਨਮਾਨ। ਲੈ ਵੀ ਮੁੰਡਿਓ ਖੁੱਲ੍ਹੇ ਥਾਵੇਂ ਲੈ ਕੇ ਚੱਲਦੇ ਹਾਂ ਟੋਚਨ ਕਿੰਗ ਨੂੰ, ਅਤੇ ਦੋ ਤਿੰਨ ਕਰਾਈਏ ਸਟੰਟ, ਕਿਉਂਕਿ ਨੀਸ਼ੂ ਬਾਈ ਨੇ ਕਿਹਾ ਹੋਇਆ ਵੀ ਜਦੋਂ ਵੀ ਟੋਚਨ ਕਿੰਗ ਆਪਾਂ ਰੋਡ 'ਤੇ ਕੱਢਣਾ ਸਟੰਟ ਕਰਾਉਣੇ ਹੀ ਕਰਾਉਣੇ ਆ। ਇਹ ਲੈ ਵੀ ਮਿੱਤਰੋ ਆਪਾਂ ਹੁਣ ਇਹਨੂੰ ਰੋਡ 'ਤੇ ਪਾ ਲਈਏ, ਅਤੇ ਰੋਡ 'ਤੇ ਪਾ ਕੇ ਘੈਂਟ ਜੇ ਖੇਤ 'ਚ ਲੈ ਕੇ ਚੱਲਦੇ ਹਾਂ ਫਿਰ ਸਟੰਟ ਕਰਦੇ ਹਾਂ ਮੁੰਡਿਓ। ਅਤੇ ਮੁੰਡਿਓ ਪਿੱਛੇ ਸਿਸਟਮ ਦੇ ਜਿਹੜਾ ਆਪਾਂ ਲਵਾਇਆ ਇਹਦੇ 'ਤੇ ਜਾਟ ਲਿਖਿਆ, ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਹਰਿਆਣੇ ਵਾਲਿਓ, ਅਤੇ ਹਰਿਆਣੇ ਵਾਲੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਅਤੇ ਨੀਸ਼ੂ ਭਰਾ ਦਾ ਵੀ ਆਪਣੇ ਦਾ ਬਹੁਤ ਬਹੁਤ ਧੰਨਵਾਦ। ਇਹ ਲੈ ਵੀ ਮੁੰਡਿਓ ਚੱਲ ਵੀ ਝੋਟਿਆ, ਆਏ ਹਾਏ ਉਹ ਤੇਰਾ ਨਖਰਾ, ਆਏ ਹਾਏ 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 ਹਾਏ, ਬੱਲੇ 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 ਬੱਲੇ। ਟੋਚਨ ਕਿੰਗ ਕਹਿੰਦੀ ਆ ਦੁਨੀਆ, ਦੁਨੀਆ ਮੰਨਦੀ ਆ ਟੋਚਨ ਕਿੰਗ ਨੂੰ, ਚੱਲ ਉਹ ਝੋਟਿਆ ਇੱਕ ਵਾਰੀ ਫੇਰ ਆਉਣ ਦੇ, ਅਤੇ ਚੱਲ ਵੀ ਝੋਟਿਆ। ਵਾਹ ਵੀ ਵਾਹ, ਬੱਲੇ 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 ਬੱਲੇ, ਸਿਰਾ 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 ਮੁੰਡਿਓ ਸਿਰਾ। ਅਤੇ ਲੈ ਵੀ ਇੱਕ ਡਰਿਫਟ ਜੀ ਵੀ ਕਰਾ ਦਈਏ, ਮਿੱਟੀ ਚੱਕ ਚੱਕ ਮਾਰਦਾ ਕਿ ਨਹੀਂ ਝੋਟਾ, ਆਏ ਹਾਏ ਹਾਏ ਹਾਏ, ਬੱਲੇ ਬੱਲੇ ਬੱਲੇ। ਲੈ ਵੀ ਮੁੰਡਿਓ ਟੋਚਨ ਕਿੰਗ ਅੱਜ ਦਾ ਜੇਤੂ ਆ, ਦੂਜੇ ਨੰਬਰ 'ਤੇ ਆਇਆ, ਅਤੇ ਬਾਹਲਾ ਆਪਾਂ ਲਵੇੜਨਾ ਨਹੀਂ ਕਿਉਂਕਿ ਪੂਰਾ ਧਵਾਇਆ ਧੋਇਆ ਹੋਇਆ, ਅਤੇ ਲੈ ਇਹਨੂੰ ਹੁਣ ਆਪਾਂ ਅੰਦਰ ਲਾ ਦਈਏ ਟੋਚਨ ਕਿੰਗ ਨੂੰ, ਆਏ ਹਾਏ ਹਾਏ ਹਾਏ, ਟੋਚਨ ਕਿੰਗ ਨੂੰ ਲਾ ਦਈਏ ਅੰਦਰ। ਅਤੇ ਮੁੰਡਿਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਜੇ ਤੁਸੀਂ ਚਾਹੁੰਦੇ ਹੋ ਵੀ ਸਾਰੇ ਟਰੈਕਟਰਾਂ 'ਤੇ ਆਪਾਂ ਟੋਚਨ ਕਰਾਈਏ ਤਾਂ ਜਲਦੀ ਜਲਦੀ ਘੈਂਟ ਘੈਂਟ 'ਚ ਕਮੈਂਟ ਕਰ ਦਿਓ, ਫਿਰ ਆਪਾਂ ਟੋਚਨਾਂ ਦੀ ਵੀਡੀਓ ਲੈ ਕੇ ਆਵਾਂਗੇ ਮੁੰਡਿਓ ਤੁਹਾਡੇ ਲਈ। ਅਤੇ ਅੱਜ ਦੀ ਵੀਡੀਓ ਵਿੱਚ ਬਸ ਆਪਾਂ ਇੰਨੇ ਹੀ ਟੋਚਨ ਕਰਾ ਕੇ ਚੈੱਕ ਕਰਨੀ ਸੀ ਦੋਨੇ ਟਰੈਕਟਰ, ਅਤੇ ਸਵਰਾਜ ਦੇ ਜਾਣੀ ਕਿ ਟਾਇਰਾਂ ਦੇ ਗ੍ਰਿਪ ਪੂਰਾ ਬਣਿਆ ਹੋਇਆ, ਜੌਂਟੀਅਰ ਦਾ ਆਪਾਂ ਜਾਂ ਟਾਇਰ ਟੂਰ ਇਹਦੀ ਘਸਾਵਾਂਗੇ ਆਉਣ ਵਾਲੀਆਂ ਵੀਡੀਓ ਵਿੱਚ, ਅਤੇ ਜੌਂਟੀਅਰ ਜਿਹੜਾ ਸਵਰਾਜ ਤੋਂ ਹਰਦਾ ਗਾ ਇਹਦਾ ਆਪਾਂ ਹੱਲ ਕਰਾਂਗੇ ਮੁੰਡਿਓ।
ਅਤੇ ਪਹਿਲਾਂ ਲੈ ਵੀ ਅੰਦਰ ਲਾ ਦੀਏ, ਫਿਰ ਪਹਿਲਾਂ ਟਰੈਕਟਰ ਨੂੰ ਅੰਦਰ ਲਾ ਦੀਏ, ਕਿਉਂਕਿ ਯਾਰ ਧੋਤੇ ਹੋਏ ਨੇ ਟਰੈਕਟਰ, ਆਪਾਂ ਕਾਹਨੂੰ ਲਬੇੜਨੇ ਆ, ਥੋੜ੍ਹੇ ਇਹਦਾ ਜਿਹੇ ਟਾਇਰ ਲਿਬੜ ਗਏ ਸਟੰਟ ਕਰਕੇ, ਅਤੇ ਟਰੈਕਟਰ ਲਾ ਦੀਏ ਮੁੰਡੇ ਸੈੱਟ ਜੇ ਕਰਕੇ, ਫਿਰ ਤੁਹਾਨੂੰ ਆਪਾਂ ਮਿਲਦੇ ਹਾਂ। ਘੈਂਟ ਜੇ ਕਰਕੇ ਲਾ ਦੀਏ ਯਾਰ ਟਰੈਕਟਰ, ਪਹਿਲਾਂ ਸਿੱਧੇ ਕਰਕੇ ਲਾਏ ਸੀ, ਹੁਣ ਬੈਕ ਜੇ ਕਰਕੇ ਲਾ ਦੀਏ ਯਾਰ ਘੈਂਟ ਜੇ। ਅਤੇ ਇਹ ਆਪਣਾ ਸੈੱਡ ਆ ਯਾਰ, ਇੱਥੇ ਸਵਰਾਜ ਅਤੇ ਆਪਣਾ ਟੋਚਨ ਕਿੰਗ ਦੋਨੇ ਖੜ੍ਹਦੇ ਆ ਭਾਈ ਭਾਈ, ਕਿਉਂਕਿ ਹੁਣ ਇਹਨਾਂ ਵਿੱਚ ਪਿਆਰ ਆ। ਪਹਿਲਾਂ ਸਵਰਾਜ ਟੋਚਨ ਕਿੰਗ ਨਾਲ ਗੁੱਸੇ ਸੀ, ਗੁੱਸੇ ਤਾਂ ਸੀ ਕਹਿੰਦਾ ਵੀ ਮੇਰੇ 'ਤੇ ਡੈੱਕ ਲਵਾਇਆ ਨਹੀਂ ਅਤੇ ਟੋਚਨ ਕਿੰਗ 'ਤੇ ਤੁਸੀਂ ਡੈੱਕ ਲਵਾਤਾ, ਹੁਣ ਤਾਂ ਚਾਂਭਲਿਆ ਹੋਇਆ ਕਹਿੰਦਾ ਟੋਚਨ ਕਿੰਗ 'ਤੇ ਦੋ ਬੇਸਾਂ ਨੇ ਮੇਰੇ ਚਾਰ ਨੇ, ਹੁਣ ਤਾਂ ਚਾਂਭਲਿਆ ਹੋਇਆ। ਅਤੇ ਲੈ ਵੀ ਮੁੰਡੋ ਸਵਰਾਜ ਵੀ ਲਾ ਦੀਏ ਸਿੱਧਾ ਜਿਹਾ ਕਰਕੇ, ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਅਤੇ ਲੈ ਵੀ ਮੁੰਡੋ ਆਪਣੇ ਦੋਨੇ ਟਰੈਕਟਰ ਦੱਸਿਓ ਫਿਰ ਕਮੈਂਟਾਂ 'ਚ ਵੀ, ਦੋਨੇ ਭਾਈ ਕਿਵੇਂ ਲਾ ਦਿਆ ਖੜ੍ਹੇ, ਇੱਕ ਪਾਸੇ ਸਵਰਾਜ 854 ਨੀਸ਼ੂ ਬਾਈ ਵਾਲਾ ਅਤੇ ਦੂਜੇ ਪਾਸੇ ਜੌਂਟੀਅਰ 50-50 ਡੀ ਜਿਹਨੂੰ ਓਪਨ ਲਾਉਣ ਅਤੇ ਟੋਚਨ ਕਿੰਗ ਕਹਿੰਦੇ ਆ। ਅਤੇ ਅੱਜ ਦੀ ਵੀਡੀਓ ਵਿੱਚ ਬਾਬੇ ਇੰਨਾ ਹੀ, ਅਤੇ ਕਮੈਂਟ ਕਰਕੇ ਅਤੇ ਲਾਈਕ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਅਤੇ ਘੈਂਟ ਘੈਂਟ ਕੰਟੈਂਟ ਦੇਖਣ ਲਈ ਯਾਰ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਤੇ ਇੱਦਾਂ ਹੀ ਆਪਾਂ ਘੈਂਟ ਘੈਂਟ ਜਿਹਾ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਾਂਗੇ, ਅਤੇ ਘੰਟੀ ਵੀ ਯਾਰ ਦੱਬ ਲਿਆ ਕਰੋ, ਤੁਹਾਨੂੰ ਪਤਾ ਲੱਗ ਜਾ ਕਰੋ ਵੀਡੀਓ ਦਾ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਜੇ ਕੋਈ ਗਲਤੀ ਮਲਤੀ ਹੋਵੇ ਤਾਂ ਆਪਣੇ ਛੋਟੇ ਭਰਾ ਨੂੰ ਦਿਓ ਮਾਫ਼ੀ, ਅਤੇ ਠੰਡ ਤੋਂ ਬਚ ਕੇ ਰਿਹੋ, ਅਤੇ ਰੱਬ ਰਾਖਾ, ਮਿਲਦੇ ਹਾਂ ਕਿਸੇ ਘੈਂਟ ਜੀ ਵੀਡੀਓ ਵਿੱਚ। ਓਕੇ ਬਾਏ, ਟੇਕ ਕੇਅਰ, ਟਾਟਾ।